ਪਿਆਰ ਨੂੰ ਕਰਨਾ ਬਹੁਤ ਆਸਾਨ ਹੈ ਪਰ ਪਿਆਰ ਨੂੰ ਨਿਭਾਉਣਾ ਅਤੇ ਉਸ ਪਿਆਰ ਨੂੰ ਅੰਜਾਮ ਦੇਣਾ ਕਾਫੀ ਜ਼ਿਆਦਾ ਮੁਸ਼ਕਿਲ ਹੈ। ਅੱਜ ਸਾਡੇ ਨਾਲ ਇੱਕ ਇਹੋ ਜਿਹਾ ਕਪਲ ਹੈ ਜਿਨ੍ਹਾਂ ਨੇ ਇਸ ਪਿਆਰ ਨੂੰ ਅੰਜਾਮ ਦਿੱਤਾ ਹੈ ਥੋੜ੍ਹੇ ਟਾਈਮ ਪਹਿਲੇ, ਅਤੇ ਇਹਨਾਂ ਦਾ ਹੁਣ ਵਿਆਹ ਹੋ ਚੁੱਕਿਆ ਹੈ, ਯੁਵਰਾਜ ਹੰਸ ਅਤੇ ਮਾਨਸੀ ਸ਼ਰਮਾ। ਅਤੇ ਇਹਨਾਂ ਦੇ ਸਿਰ 'ਤੇ ਪਿਆਰ ਦੀ ਖੁਮਾਰੀ ਕਾਫੀ ਟਾਈਮ ਪਹਿਲਾਂ ਹੀ ਚੜ ਗਈ ਸੀ। ਅੱਜ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਕੰਗਰੈਚੁਲੇਸ਼ਨਸ ਕਿ ਵਿਆਹ ਹੋ ਚੁੱਕਿਆ ਹੈ ਅਤੇ ਫਿਰ ਇੱਕ ਪਿਆਰ ਨੂੰ ਅੰਜਾਮ ਅਸੀਂ ਦੇ ਚੁੱਕੇ ਹਾਂ। ਹਾਂਜੀ ਹਾਂਜੀ ਬਿਲਕੁਲ ਜੀ, ਸਾਡੇ ਵਿਆਹ ਨੂੰ 4 ਦਿਨ ਹੋ ਗਏ ਹੁਣ। ਮੈਨੂੰ 4 ਸਾਲ ਹੋ ਗਏ, ਮੈਂ ਸਾਲ ਹੀ ਕਹਿਣ ਲੱਗੇ, ਫਿਰ ਮੈਨੂੰ ਇੱਕਦਮ ਯਾਦ ਆ ਗਿਆ, ਵੈਸੇ ਸਾਨੂੰ ਮਿਲਿਆ ਤਾਂ 3 ਸਾਲ ਹੋ ਗਏ, ਬਟ ਇਟਸ ਬਿਨ 3 ਡੇਜ਼ ਨਾਓ ਐਂਡ ਅਸੀਂ ਪੂਰਾ ਇੰਜੋਏ ਕਰ ਰਹੇ ਹਾਂ, ਮਸਤੀ ਲੈ ਰਹੇ ਹਾਂ। ਟੱਚ ਵੁੱਡ, ਮੈਨੂੰ ਇੰਨੀ ਅੱਛੀ ਪਿਆਰੀ ਬੀਵੀ ਮਿਲੀ ਆ, ਹੋਰ ਕੀ ਚਾਹੀਦਾ ਮੈਨੂੰ। ਲੱਗ ਰਿਹਾ, ਪਤਾ ਲੱਗ ਰਿਹਾ ਕਾਫੀ ਜ਼ਿਆਦਾ ਕੈਮਿਸਟਰੀ ਹੈ ਅਤੇ ਬਹੁਤ ਜ਼ਿਆਦਾ ਵਧੀਆ। ਦਰਸ਼ਕ ਤੁਹਾਡੇ ਬਾਰੇ ਨਾ ਤੁਹਾਡੇ ਬਾਰੇ ਕਾਫੀ ਕੁਝ ਜਾਣਦੇ, ਤੁਹਾਡੇ ਬਾਰੇ ਵੀ ਕਾਫੀ ਕੁਝ ਜਾਣਦੇ, ਪਰ ਇਕੱਠੇ ਦੋਨਾਂ ਦੀ ਕੈਮਿਸਟਰੀ ਦੇ ਬਾਰੇ ਕਾਫੀ ਕੁਝ ਨਹੀਂ ਜਾਣਦੇ। ਅਤੇ ਜੇ ਤੁਹਾਨੂੰ ਜੇ ਤੁਸੀਂ ਦੱਸੋ ਕਿ ਪਹਿਲੀ ਵਾਰ ਕਿੱਥੇ ਮਿਲੇ ਅਤੇ ਕਿਵੇਂ ਕਲਿਕਿੰਗ ਪੁਆਇੰਟ ਹੋਇਆ, ਕੀ ਚੀਜ਼ ਪਸੰਦ ਆਈ? ਪਹਿਲੀ ਵਾਰ ਜੀ ਮੈਨੂੰ ਯਾਦ ਆ, ਸਾਡੇ ਬਾਕਸ ਕ੍ਰਿਕਟ ਲੀਗ ਸਟਾਰਟ ਹੋਈ ਸੀਗੀ ਅੱਜ ਤੋਂ 3 ਸਾਲ ਪਹਿਲਾਂ ਪੰਜਾਬ ਦੀ, ਅਤੇ ਉੱਥੇ ਸੀਗਾ ਫਿਰ 6 ਪਲੇਅਰਸ ਪੰਜਾਬ ਤੋਂ ਜਾਊਗੇ ਔਰ ਛੇ ਸੈਲੀਬ੍ਰਿਟੀਜ਼ ਪੰਜਾਬ ਤੋਂ ਜਾਊਗੇ, 6 ਸੈਲੀਬ੍ਰਿਟੀਜ਼ ਬੋਂਬੇ ਵਾਲੇ ਹੋ ਗਏ। ਸੋ ਅਸੀਂ ਇੱਥੋਂ ਪੰਜਾਬ ਤੋਂ ਗਏ ਸੀਗੇ ਔਰ ਬੋਂਬੇ ਤੋਂ ਇਹ ਸੈਲੀਬ੍ਰਿਟੀਜ਼ ਸੀਗੇ। ਇਹ ਪ੍ਰੈਕਟਿਸ ਚੱਲ ਰਹੀ ਸੀ ਸਾਡੀ ਮੈਚਿਸ ਦੀ ਪਹਿਲਾਂ ਹੀ, ਅਤੇ ਮੈਂ ਫਸਟ ਟਾਈਮ ਇਹਨਾਂ ਨੂੰ ਦੇਖਿਆ। ਹੁਣ ਇੱਕ ਮੁੰਡੇ 'ਚੋਂ ਤਾਂ ਆਉਂਦੀ ਤਾਂ ਹੈਗੇ ਯਾਰ, ਘੈਂਟ ਕੁੜੀ ਆ ਹੈ ਨਾ, ਉਹ ਤਾਂ ਆ ਗਿਆ ਸੀ ਮੇਰੇ ਅੰਦਰ, ਬਟ ਮੇਰੇ ਅੰਦਰ ਇੱਕ ਉਹ ਵੀ ਆ ਕਿ ਮੇਰੇ ਕੋਲ ਮੁੰਡਿਆਂ ਵਾਂਗੂ ਚੇਪ ਨਹੀਂ ਉਹ ਹੁੰਦਾ ਕੁੜੀ ਨਾਲ, ਜਾਂ ਉਹ ਮੈਂ ਫਲਰਟ ਬਹੁਤ ਘੱਟ ਕਰ ਪਾਉਂਦਾ। ਦੈਟਸ ਵਾਟ ਆਈ ਲਾਈਕ ਅਬਾਊਟ ਹਿਮ। ਅਤੇ ਮੈਂ ਫਿਰ ਇਹਨਾਂ ਨੂੰ ਹੈਲੋ ਜੀ ਕੀਤੀ, ਮਾੜੀ ਜਿਹੀ ਬੈਠੇ ਹੋਏ ਸੀ ਪ੍ਰੈਕਟਿਸ ਕਰਕੇ, ਪਸੀਨਾ ਆਇਆ ਹੋਇਆ ਸੀ ਪੂਰਾ, ਮੈਨੂੰ ਯਾਦ ਆ ਇਹਨਾਂ ਨੂੰ। ਅਤੇ ਉੱਥੇ ਬੈਠੇ ਸੀ, ਮੇਰੀ ਕਾਰ ਦੀਆਂ ਚਾਬੀਆਂ ਪਈਆਂ ਸੀ ਉੱਥੇ ਕੀਜ਼, ਅਤੇ ਮੈਂ ਇਹਨਾਂ ਨੂੰ ਕਿਹਾ ਕੀਜ਼ ਕੈਨ ਆਈ ਹੈਵ ਮਾਈ ਕੀਜ਼, ਬਸ ਇੰਨਾ ਕੁ ਹੋਇਆ ਸੀਗਾ। ਔਰ ਇਹਨਾਂ ਨੂੰ ਲੱਗਿਆ ਕਿ ਮੈਂ ਬਹੁਤ ਸੜੂ ਹਾਂ, ਤੁਸੀਂ ਹਾਏ ਵੀ ਨਹੀਂ ਬੋਲਿਆ, ਕੁਛ ਵੀ ਨਹੀਂ, ਨਥਿੰਗ, ਬੈਟ ਘੁਮਾਉਂਦੇ ਘੁਮਾਉਂਦੇ ਆਏ ਸਾਈਡ 'ਤੇ, ਉਹ ਕੀ ਕਹਿਣਾ ਹੈ ਮਾਈ ਕੀਜ਼, ਆਈ ਲਾਈਕ ਓਕੇ ਲਗੇ ਗੋ ਟੇਕ ਇਟ ਐਂਡ ਗੋ। ਇਹ ਸਾਡਾ ਪਹਿਲਾ ਇੰਟਰੈਕਸ਼ਨ ਸੀਗਾ, ਬਟ ਹੌਲੀ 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 ਅਸੀਂ ਇੱਕ ਦੂਜੇ ਨੂੰ ਜਾਣਨ ਲੱਗ ਪਏ, ਬਹੁਤ ਕਲੋਜ਼ ਆ ਗਏ, ਔਰ ਹੁਣ ਤਾਂ ਜ਼ਿਆਦਾ ਹੀ ਕਲੋਜ਼ ਆ। ਤੁਸੀਂ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਹੋ ਨਾਲ, ਅਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਆਹ ਸੈਲੀਬ੍ਰਿਟੀ ਸੀ ਮੁੰਬਈ ਤੋਂ ਆਏ ਸੀ, ਮਤਲਬ ਤੁਸੀਂ ਇੱਕ ਪੰਜਾਬੀ ਮੁੰਡੇ 'ਚ ਕੀ ਪਸੰਦ ਕੀਤਾ? ਕਿ ਮੈਂ ਆਪ ਹੀ ਪੰਜਾਬਣ ਹਾਂ, ਮੇਰੇ ਮੋਮ ਪੰਜਾਬੀ ਹੈ, ਤਾਂ ਮੈਨੂੰ ਫੁੱਲ ਔਨ ਉਹੀ ਚਾਹੀਦਾ ਸੀ ਮੁੰਡਾ ਜਿਹੜਾ ਮੇਰੀ ਫੈਮਲੀ ਨਾਲ ਵੀ ਮਤਲਬ ਜੈਲਪ ਹੋ ਸਕੇ। ਇਹ ਨਹੀਂ ਕਿ ਓ ਮਾਈ ਗੋਡ ਮੈਂ ਪਤਾ ਨਹੀਂ ਕਿਹਦਾ ਬੇਟਾ ਹਾਂ ਜਾਂ ਮੈਂ ਖੁਦ ਹੀ ਬਹੁਤ ਐਕਟਰ ਹਾਂ। ਇਹ ਬਹੁਤ ਜ਼ਿਆਦਾ ਡਾਊਨ ਟੂ ਅਰਥ ਹੈ, ਵਿਚ ਇਜ਼ ਹਿਜ਼ ਬੈਸਟੈਸਟ ਕੁਆਲਿਟੀ, ਕਿ ਇਹਨਾਂ ਨੂੰ ਕਿਸੇ ਨਾਲ ਇਹ ਨਹੀਂ ਹੈ, ਚਾਹੇ ਛੋਟਾ ਹੋਏ ਚਾਹੇ ਵੱਡਾ ਹੋਏ, ਉਹਨਾਂ ਨਾਲ ਇਕੁਅਲੀ ਹੀ ਸਾਰਿਆਂ ਨਾਲ ਮਿਲਦੇ ਆ। ਔਰ ਮੇਨ ਇਹਨਾਂ ਦਾ ਸੈਂਸ ਆਫ ਹਿਊਮਰ, ਜੋ ਚਾਰਮਿੰਗ ਨੇਚਰ ਹੈ ਨਾ, ਕਿ ਜਿੱਥੇ ਵੀ ਜਾਂਦੇ, ਮੈਂ ਈਵਨ ਸੜੀਆਂ ਲਾਂ ਥੋੜ੍ਹੀ ਜਿਹੀ, ਪਰ ਇਹ ਕਿਤੇ ਵੀ ਜਾਂਦੇ ਨੇ ਅਤੇ ਹਰ ਕੋਈ ਇਹਨਾਂ ਦੀ ਤਰਫ ਅਟਰੈਕਟ ਹੋ ਜਾਂਦਾ। ਸੋ ਵਿਚ ਆਈ ਲਾਈਕ ਅਬਾਊਟ ਹਿਮ। ਇਹ ਐਵੇਂ ਨਹੀਂ ਚੂਜ਼ ਕੀਤੀ ਬੀਵੀ, ਮੈਂ ਇਹ ਸਿਰਫ ਮੈਂ ਇਹਨੂੰ ਰਸਤੇ 'ਚ ਹੀ ਸਿਖਾ ਗਿਆ, ਦੇਖ ਪਲੀਜ਼ ਮੈਨੂੰ ਜਿੰਨੇ ਮਰਜ਼ੀ ਛਿੱਤਰ ਮਾਰ ਲਿਆ ਕਰ, ਜਿੰਨਾ ਮਰਜ਼ੀ ਕੁੱਟੀ, ਬਾਹਰ ਮੇਰੀ ਤਾਰੀਫ ਕਰੀ, ਨਹੀਂ ਇਹ ਸੱਚ ਬੋਲ ਰਹੀ ਹੈ ਜੋ ਵੀ ਕਰੀ। ਹਾਂ ਐਕਚੁਅਲੀ ਸਾਨੂੰ ਪਤਾ ਹੀ ਨਹੀਂ ਸੀਗਾ, ਅਸੀਂ ਸੋਚਿਆ ਨਹੀਂ ਸੀਗਾ ਕਿ ਸਾਡੇ ਇੰਡੀਵਿਜੁਅਲ ਇੱਦਾਂ ਹੋਊਗੇ। ਮੈਨੂੰ ਸੀਗਾ ਚਲੋ ਮੈਂ ਮਾਨਸੀ ਨੂੰ ਕਿਤੇ ਸਾਈਡ 'ਤੇ ਬਿਠਾ ਲੂੰ, ਕਿਉਂਕਿ ਮੇਨ ਤਾਂ ਅਸੀਂ ਮੂਵੀ ਲਈ ਆਏ ਨਾ, ਸੋ ਆਈ ਵਾਜ਼ ਲਾਈਕ ਮਾਨਸੀ ਫਰੰਟ 'ਤੇ ਕਿਤੇ ਬੈਠੀ ਹੋਊਗੀ, ਬਟ ਇਹ ਤਾਂ ਇੰਡੀਵਿਜੁਅਲ ਹੁਣ ਸਟਾਰਟ ਹੋ ਗਿਆ ਸਾਡੇ ਇੰਟਰਵਿਊ, ਸੋ ਵਿਚ ਇਜ਼ ਅ ਗੁੱਡ ਥਿੰਗ। ਹਾਂਜੀ, ਅਤੇ ਇਹਨਾਂ ਨੇ ਦੱਸਿਆ ਕਿ ਮੈਂ ਬਹੁਤ ਜ਼ਿਆਦਾ ਸੜੀਆਂ ਲਾ ਥੋੜ੍ਹੀ ਜਿਹੀ ਹੈ ਨਾ ਕਪਲ ਦੇ ਵਿੱਚ, ਸੜੀਆਂ ਨਹੀਂ, ਇਹ ਵੀ ਮੇਰੇ ਵਰਗੀ ਸਾਡੀ ਤਦੀ ਬਣਦੀ ਆ, ਅਸੀਂ ਦੋਵੇਂ ਐਂ ਨਹੀਂ ਕਿਸੇ ਨਾਲ ਵੀ ਜੈਲਪ ਹੋ ਜਾਂਦੇ, ਹੌਲੀ ਵੀ ਟੇਕ ਟਾਈਮ, ਹੌਲੀ ਹੌਲੀ ਜੇ ਬੰਦਾ ਔਰ, ਬਟ ਇਹਦੀ ਇੱਕ ਗੱਲ ਆ, ਇਹਨੂੰ ਮੈਂ ਕਹਿੰਦਾ ਵੀ ਰਹਿੰਦਾ ਕਿ ਥੋੜ੍ਹਾ ਜਿਹਾ ਨਾ ਉਸ ਆਦਤ ਨੂੰ ਘੱਟ ਕਰ, ਬਹੁਤ ਜ਼ਿਆਦਾ ਸਟ੍ਰੇਟ ਫਾਰਵਰਡ ਆ, ਮਤਲਬ ਇਹਦੇ ਫਿਲਟਰ ਹੈ ਹੀ ਨਹੀਂਗਾ ਬਿਲਕੁਲ ਵੀ, ਇਹਨੇ ਜੇ ਬੋਲਣਾ ਨਾ ਫਿਰ ਜਿਹੜਾ ਮਰਜ਼ੀ ਹੋ ਜਾਵੇ। ਫਿਰ ਆ ਤਾਂ ਵਧੀਆ ਗੱਲ ਹੈ ਕਿ ਸਟ੍ਰੇਟ ਫਾਰਵਰਡ, ਦਿਲ 'ਚ ਕੁਝ ਨਹੀਂ ਰੱਖਦੇ। ਕਦੀ ਕਦੀ ਕਈ ਚੀਜ਼ਾਂ 'ਤੇ ਤੁਹਾਨੂੰ ਡਿਪਲੋਮੈਟਿਕ ਹੋਣਾ ਪੈਂਦਾ, ਤਾਂ ਕਿ ਹੋਣਾ ਚਾਹੀਦਾ, ਕੁਝ ਚੀਜ਼ਾਂ ਬਚਾਉਣ ਲਈ, ਕੁਝ ਚੀਜ਼ਾਂ ਨੂੰ ਸੇਵ ਕਰਨ ਲਈ, ਸੋ ਹੌਲੀ ਹੌਲੀ ਸ਼ੀ ਇਜ਼ ਵਰਕਿੰਗ ਔਨ ਇਟ, ਬਟ ਚਲੋ ਠੀਕ ਹੈ, ਆਪਾਂ ਤਾਂ ਖੁਸ਼ ਹਾਂ। ਨਹੀਂ ਜਿਵੇਂ ਬਹੁਤ ਜ਼ਿਆਦਾ ਸਟ੍ਰੇਟ ਫਾਰਵਰਡ, ਅਤੇ ਇਹਨਾਂ ਨੇ ਦੱਸਿਆ ਕਿ ਗੁੱਸਾ ਵੀ ਜਲਦੀ ਆ ਜਾਂਦਾ ਹੈ। ਪੂਰਾ ਪੂਰਾ ਮੈਨੂੰ ਪੁੱਛੋ, ਪੂਰੀ ਖਤਰਨਾਕ ਹੈ ਇਹ ਵੀ, ਡੌਨ ਸਾਹਿਬ ਨੇ ਪੂਰੇ। ਅਤੇ ਫਿਰ ਜਦੋਂ ਲੜਾਈ ਹੁੰਦੀ ਹੈ, ਜਦੋਂ ਨੋਕ ਝੋਕ ਹੁੰਦੀ ਹੈ, ਤਾਂ ਸਭ ਤੋਂ ਪਹਿਲੇ ਮਨਾਉਂਦਾ ਕੌਣ ਹੈ? ਮਨਾਉਂਦੀ ਮੈਂ ਹੀ ਹਾਂ, ਬਟ ਇਹਨਾਂ ਦਾ ਕੀ ਹੈ, ਮੈਂ ਸਿਰ ਬੜ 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 ਬੋਲੀ ਜਾਵਾਂਗੀ, ਹੀ ਇਜ਼ ਲਾਈਕ ਸ਼ਾਂਤ ਮਾਨਸੀ ਬਾਚੂ ਗੱਲ ਕਰਦੇ, ਦੈਟਸ ਹਿਜ਼ ਬੈਸਟ, ਇਜ਼ ਆਈ ਮੀਨ ਆਈ ਕੈਨ ਸੇ ਦੈਟ ਹੀ ਨੋਜ਼ ਹਾਊ ਟੂ ਹੈਂਡਲ ਦੈਟ ਸਿਚੁਏਸ਼ਨ।
ਮੈਂ ਸ਼ਾਂਤ ਹੋ ਜਾਂਦਾ ਹੁੰਦਾ, ਮੈਂ ਕਹਿੰਦਾ ਹੁੰਦਾ ਕੋਈ ਗੱਲ ਨਹੀਂ ਤੂੰ ਬੋਲੀ ਜਾ, ਮੈਂ ਚੁੱਪ ਕਰਕੇ ਫੋਨ 'ਤੇ ਲੱਗਾ ਰਹਿੰਦਾ ਹੁੰਦਾ ਇਹ ਬੋਲਦੀ ਰਹਿੰਦੀ। ਕਦੀ ਕਦੀ ਤਾਂ ਮੈਂ ਹੈੱਡਫੋਨ ਲਾ ਕੇ ਕਰ, ਮੈਂ ਬੋਲਦੀ ਪਈ ਹਾਂ ਤੁਹਾਨੂੰ ਕੁਛ ਪਤਾ ਲੱਗ ਰਿਹਾ ਕਿ ਨਹੀਂ, ਬਟ ਜਿਸ ਰਿਸ਼ਤੇ 'ਚ ਲੜਾਈ ਨਹੀਂ ਨਾ ਹੈਗੀ ਉਹ ਮੈਂ ਰਿਸ਼ਤੇ ਨੂੰ ਰਿਸ਼ਤਾ ਨਹੀਂ ਮੰਨਦਾ। ਤੁਹਾਡੀ ਨੋਕ ਝੋਕ ਕੇ ਇਹ ਤਾਂ ਇੱਕ ਸਵੀਟ ਚੀਜ਼ਾਂ ਪਿਆਰੀਆਂ ਚੀਜ਼ਾਂ ਆ, ਇਹ ਹੋਣੀਆਂ ਬਹੁਤ ਜ਼ਰੂਰੀ ਆ, ਫਿਰ ਨਜ਼ਰ ਵੀ ਨਹੀਂ ਲੱਗਦੀ, ਸੋ ਇਹ ਚੀਜ਼ਾਂ ਜ਼ਰੂਰੀ ਆ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਰਿਸ਼ਤੇ 'ਚ ਜਦੋਂ ਨੋਕ ਝੋਕ ਨਾ ਹੋਏ ਤਾਂ ਰਿਸ਼ਤਾ ਵੀ ਵਧੀਆ ਨਹੀਂ ਹੁੰਦਾ, ਅਪਸ ਐਂਡ ਡਾਊਨਸ ਹੋਣੇ ਚਾਹੀਦੇ ਆ, ਫਿਰ ਖੁਸ਼ੀ ਦਾ ਜ਼ਿਆਦਾ ਹੋਰ ਮਜ਼ਾ ਆਉਂਦਾ। ਰਾਈਡ ਨਹੀਂ ਨਾ ਚੰਗੀ ਲੱਗਦੀ, ਉਹ ਬੰਪੀ ਰਾਈਡ ਮਜ਼ਾ ਆਉਂਦਾ ਥੋੜ੍ਹਾ ਐਡਵੈਂਚਰ, ਫਿਰ ਜਦੋਂ ਮੰਜ਼ਿਲ ਤੱਕ ਪਹੁੰਚਦੇ ਤਾਂ ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ। ਹਾਂਜੀ, ਅਤੇ ਇਕੱਠੇ ਰੋਟੀ ਖਾਂਦੇ ਹੋ ਇੱਕ ਹੀ ਥਾਲ 'ਚ? ਸਮਟਾਈਮਸ, ਆਈ ਡੋਨਟ, ਇਟਸ ਨਾਟ ਲਾਈਕ ਫਾਰਮੈਲਿਟੀ, ਬਟ ਯਾ ਸਮਟਾਈਮਸ ਇਟਸ ਲਾਈਕ ਦਿਲ ਕਰੇ ਖਾ ਲਈਦੀ, ਅਸੀਂ ਕੋਈ ਟੈਨਸ਼ਨ ਨਹੀਂ ਹੈਗੀ। ਨਹੀਂ, ਐਵੇਂ ਹੁੰਦਾ ਹੈ ਕਿ ਰਿਲੇਸ਼ਨਸ਼ਿਪ 'ਚ ਕਾਫੀ ਸਾਰੀ ਪ੍ਰੋਬਲਮ ਹੁੰਦੀ ਹੈ, ਅਤੇ ਤੁਹਾਡਾ ਜਿਹੜਾ ਸੀ ਉਹ ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਸੀ, ਕਦੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਿਹਦੇ ਤੋਂ ਓਵਰਕਮ ਕਰਨ ਨੂੰ ਟਾਈਮ ਲੱਗਿਆ ਹੋਵੇ? ਨਹੀਂ, ਬਟ ਸੌਰੀ, ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਬਚਾਉਣ ਵਾਲਾ ਅੱਜ ਕੱਲ੍ਹ ਪਤਾ ਕੀ ਆ? ਫੇਸ ਟਾਈਮ। ਫੇਸ ਟਾਈਮ ਬਜਾ ਲਾ ਇਹਨੂੰ, ਜਦੋਂ ਵੀ ਮੇਰੇ 'ਤੇ ਜਾਂ ਸ਼ੱਕ ਜਾਂ ਕੁਛ ਹੁੰਦਾ ਸੀ ਕਿੱਥੇ ਹੋ ਕਿੱਥੇ, ਨਾਲ ਦੀ ਨਾਲ ਫੇਸ ਟਾਈਮ, ਮੈਂ ਕਹਿਣਾ ਅਲ ਆਹ ਦੇਖ ਲਾ ਮੈਂ ਇੱਥੇ ਹੀ ਹਾਂ, ਆਲੇ ਦੁਆਲੇ ਦੇਖ ਲਾ ਮੈਂ ਕੁਛ ਗਲਤ ਨਹੀਂ। ਆਲਮੋਸਟ ਇਹਨੂੰ 1.5-2 ਸਾਲ ਲੱਗ ਗਏ ਸੀਗੇ ਇਹੀ ਪ੍ਰੂਵ ਕਰਨਾ ਕਿ ਮੈਂ ਸ਼ਰੀਫ ਬੱਚਾ ਹਾਂ, ਹੁਣ ਉੱਦਾਂ ਦਾ ਨਹੀਂ ਰਿਹਾ ਪਹਿਲਾਂ ਜਿੱਦਾਂ ਦਾ ਸੀ। ਮੋਸਟਲੀ ਕੁੜੀਆਂ ਵੀ ਤੁਹਾਨੂੰ ਕਹਿ ਦਿੰਦੇ ਨਾ ਕਿ ਕੁਛ ਅੱਛਾ ਅੱਛਾ ਇੱਦਾਂ ਦਾ, ਦੋ ਆਈ ਨੋ ਹਿਮ ਬਟ ਸਟਿਲ ਇਟ ਟੇਕਸ ਟਾਈਮ ਟੂ ਯੂ ਨੋ ਟੇਕ ਦੈਟ ਥਿੰਗਸ, ਓਕੇ ਇੱਦਾਂ ਦਾ ਹੈਗਾ ਨਹੀਂ ਹੈ, ਬਟ ਇਹਨਾਂ ਨੇ ਹਮੇਸ਼ਾ ਮੈਨੂੰ ਹੀ ਗਲਤ ਪ੍ਰੂਵ ਕੀਤਾ ਕਿ ਮਾਨਸੀ ਜੋ ਤੇਰੇ ਦਿਮਾਗ 'ਚ ਉਹ ਗਲਤ ਹੈ। ਸੋ ਆਈ ਫੀਲ ਪ੍ਰਾਊਡ ਕਿ ਆ ਇੰਡਸਟਰੀ 'ਚ ਇਹੋ ਜਿਹੇ ਮੁੰਡੇ ਵੀ ਹੁੰਦੇ ਆ। ਨਹੀਂ, ਐਵੇਂ ਹੁੰਦਾ ਕਿ ਰਿਲੇਸ਼ਨਸ਼ਿਪ 'ਚ ਜਦੋਂ ਲੌਂਗ ਡਿਸਟੈਂਸ ਹੁੰਦੇ, ਜਦੋਂ ਤੁਸੀਂ ਜ਼ਿਆਦਾ ਨਹੀਂ ਮਿਲਦੇ ਤਾਂ ਕਾਫੀ ਸਾਰੀ ਨਾ ਇਨਸਿਕਿਉਰਿਟੀਜ਼ ਹੋ ਜਾਂਦੀਆਂ, ਹੈ ਨਾ? ਹਾਂ, ਅਤੇ ਐਵੇਂ ਦਾ ਕੁਛ ਹੋਇਆ ਕਿ ਕੋਈ ਇਨਸਿਕਿਉਰਿਟੀ ਹੋਵੇ ਕਿ ਅੱਜ ਕੱਲ੍ਹ ਦੇ ਰਿਲੇਸ਼ਨਸ਼ਿਪ ਜਿਹੜੇ ਚਲਾ ਰਹੇ ਨੇ ਉਹਨਾਂ ਨੂੰ ਤੁਸੀਂ ਕੁਛ ਕਹਿਣਾ ਚਾਹੋ ਕਿ ਮੈਂ ਬਹੁਤ ਜ਼ਿਆਦਾ ਇਨਸਿਕਿਉਰ ਹੋਈ ਹਾਂ ਬਿਕੋਜ਼ ਹੀ ਇਜ਼ ਚਾਰਮਿੰਗ, ਤਾਂ ਮੈਨੂੰ ਇੱਦਾਂ ਲੱਗਦਾ ਕਿ ਹਾਂ ਜਿੱਥੇ ਜਾਣਗੇ ਅਗਰ ਮੈਂ ਅਟਰੈਕਟ ਹੋਈ ਤਾਂ ਕੁੜੀਆਂ ਤਾਂ ਹੋ ਹੀ ਜਾਣਗੀਆਂ। ਸੋ ਆਈ ਓਨਲੀ ਸੇ ਕਿ ਤੁਸੀਂ ਜ਼ਿਆਦਾ ਸਹੇਲੀਆਂ ਤਾਂ ਨਹੀਂ ਬਣਾ ਲਈਆਂ, ਤੁਸੀਂ ਜ਼ਿਆਦਾ ਕਿਸੇ ਨਾਲ ਨੰਬਰ 'ਤੇ ਵੀ ਐਕਸਚੇਂਜ ਕਰ ਲਏ, ਸੋ ਉਹ ਦਿਮਾਗ 'ਚ ਰਹਿੰਦਾ। ਬਟ ਇਹ ਹਾਂਜੀ, ਇਹਨਾਂ ਨੇ ਮੈਨੂੰ ਹਮੇਸ਼ਾ ਪ੍ਰੂਵ ਕੀਤਾ ਕਿ ਮਾਨਸੀ ਜੋ ਤੇਰਾ ਥੋਟ ਪ੍ਰੋਸੈਸ ਹੈ ਉਹ ਗਲਤ ਹੈ। ਮੇਰਾ ਮੰਨਣਾ ਇਹ ਆ ਕਿ ਜਿਹੜਾ ਤੁਹਾਨੂੰ ਕਰਨਾ ਨਾ, ਜਿਹਨੇ ਤੁਹਾਡੇ ਨਾਲ ਰਹਿਣਾ ਉਹਨੇ ਰਹਿਣਾ ਹੀ ਆ, ਤੁਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਰੱਖ ਸਕਦੇ। ਕਿਸੇ ਨੂੰ ਜਿੰਨਾ ਵੀ ਤੁਸੀਂ ਕੈਚ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਬੰਨੋਗੇ ਨਾ, ਉਹਨਾਂ ਤੁਹਾਡੇ ਤੋਂ ਦੂਰ ਜਾਊਗਾ, ਮੇਰਾ ਇਹ ਮੰਨਣਾ। ਮੈਂ ਟੱਚ ਵੁੱਡ, ਮੇਰੀ ਨੇਚਰ ਵੀ ਇੱਦਾਂ ਦੀ, ਔਰ ਆਈ ਟਰੱਸਟ ਹਰ ਅਲੋਟ, ਮੈਨੂੰ ਇੰਨਾ ਪਤਾ ਕਿ ਜੇ ਮਾਨਸੀ ਨੇ ਮੈਨੂੰ ਕਹਿ ਦਿੱਤਾ ਨਾ ਕਿ ਮੈਂ ਇੱਥੇ ਚੱਲੀ ਹਾਂ, ਸੋ ਮੈਨੂੰ ਪਤਾ ਆ ਸ਼ੀ ਇਜ਼ ਗੋਣਾ ਬੀ ਦੇਅਰ ਓਨਲੀ। ਮੁੰਡਿਆਂ 'ਚ ਹੋ ਜਾਂਦੀ ਬਟ ਕੁੜੀਆਂ 'ਚ ਥੋੜ੍ਹਾ ਟਾਈਮ ਲੱਗਦਾ। ਹੁਣ ਵਿਆਹ ਹੋ ਗਿਆ, ਹੁਣ ਥੋੜ੍ਹਾ ਫਰਕ ਪਿਆ ਅੱਗੇ ਨਾਲੋਂ ਵੈਸੇ, ਹੈ ਨਾ? ਹੁਣ ਤਾਂ ਪੈ ਗਿਆ। ਕੱਲ੍ਹ ਇਹਨੇ ਮੈਨੂੰ ਆਪ ਹੀ ਕਿਹਾ, ਕਹਿੰਦੀ ਅੱਜ ਤਾਂ ਮੈਂ ਤੁਹਾਨੂੰ ਸਾਰਾ ਦਿਨ ਮੈਸੇਜ ਵੀ ਨਹੀਂ ਕੀਤਾ ਯਾਰ, ਵਿਆਹ ਮੈਨੂੰ ਵਿਸ਼ ਨਹੀਂ ਕੀਤਾ ਸ਼ੋਅ ਤੋਂ ਜਾਵੇਗਾ, ਉਹ ਸ਼ੇਟ ਕੁਝ ਜ਼ਿਆਦਾ ਫੋਰ ਗ੍ਰਾਂਟਡ ਹੋ ਗਿਆ, ਕਿਉਂਕਿ ਮੈਂ ਜਿੱਥੇ ਵੀ ਸ਼ੋਅ 'ਤੇ ਜਾਣਾ ਹੁੰਦਾ ਇਹਨੇ ਮੈਨੂੰ ਹਮੇਸ਼ਾ ਵਿਸ਼ ਕਰਨਾ ਹੋਣਾ। ਮੈਂ ਇਹਨੂੰ ਮੈਸੇਜ ਕੀਤਾ ਸ਼ੋਅ ਸ਼ੁਰੂ ਹੋਣ ਲੱਗਿਆ, ਮੈਂ ਕਿਹਾ ਥੈਂਕ ਯੂ ਮਾਨਸੀ ਵਿਸ਼ ਲਈ, ਫਿਰ ਉਹਨੂੰ ਕਹਿੰਦੀ ਉਹ ਸ਼ਿਟ ਵਿਆਹ ਤੋਂ ਬਾਅਦ ਤਾਂ ਮੈਂ ਭੁੱਲ ਹੀ ਗਈ। ਅਤੇ ਐਵੇਂ ਹੁੰਦਾ ਹੈ ਕਿ ਮਤਲਬ ਜਿਵੇਂ ਇਹਨਾਂ ਨੇ ਦੱਸਿਆ ਕਿ ਤੁਸੀਂ ਕਾਫੀ ਜ਼ਿਆਦਾ ਰਿਜ਼ਰਵ ਹੋ, ਅਤੇ ਫਿਰ ਰਿਲੇਸ਼ਨਸ਼ਿਪ ਨੂੰ ਪਬਲਿਕ ਕਰਨ ਦੇ ਲਈ ਨਾ ਕਾਫੀ ਕੁਝ ਸੋਚਣਾ ਪੈਂਦਾ ਹੈ, ਅਤੇ ਕਾਫੀ ਜ਼ਿਆਦਾ ਮੁਸ਼ਕਿਲਾਂ ਵੀ ਆਉਂਦੀਆਂ ਨੇ। ਅਤੇ ਅੱਜ ਕੱਲ੍ਹ ਦੇ ਜਿਹੜੇ ਵੀ ਰਿਲੇਸ਼ਨਸ਼ਿਪ ਹੈ, ਜਿਹੜੇ ਵੀ ਸੈਲੀਬ੍ਰਿਟੀਜ਼ ਚਲਾ ਰਹੇ ਨੇ, ਉਹ ਪਬਲਿਕ ਨਹੀਂ ਕਰਦੇ, ਬਟ ਤੁਸੀਂ ਆਪਣੀ ਮਤਲਬ 11 ਵਜੇ ਦੇ ਟਾਈਮ 'ਤੇ ਸ਼ਾਇਦ ਆਪਣੀ ਅਨਾਊਂਸਮੈਂਟ ਕੀਤੀ ਸੀ ਰਿਲੇਸ਼ਨਸ਼ਿਪ ਦੀ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਪਿਆਰ ਨੂੰ ਪਬਲਿਕ ਨਹੀਂ ਕਰ ਰੱਖਿਆ, ਉਹਨਾਂ ਨੇ ਦੱਸਿਆ ਨਹੀਂ ਹੋਇਆ ਕਿ ਹਾਂ ਮੈਂ ਇਸ ਕੁੜੀ ਨੂੰ ਪਿਆਰ ਕਰਦਾ, ਇਸ ਮੁੰਡੇ ਨੂੰ ਪਿਆਰ ਕਰਦਾ? ਅਨਾਊਂਸਮੈਂਟ ਤਾਂ ਪਹਿਲੇ ਹਫ਼ਤੇ 'ਚ ਹੀ ਕਰਤੀ ਸੀ, 10 ਦਿਨਾਂ 'ਚ ਹੀ, ਹੈ ਨਾ? ਮੈਂ ਸਨੈਪਚੈਟ ਵਗੈਰਾ 'ਤੇ ਪਾਤਾ ਸੀਗਾ ਦੈਟ ਸ਼ੀ ਇਜ਼ ਦ ਵਨ। ਬਟ ਦੇਖੋ ਯਾਰ, ਮੈਂ ਉਹਨਾਂ ਨੂੰ ਵੀ ਨਹੀਂ ਕੁਛ ਗਲਤ ਕਹਿ ਸਕਦਾ, ਮੈਂ ਆਪਣੇ ਆਪ ਨੂੰ ਇੰਨਾ ਵੀ ਨਹੀਂ ਸਮਝਦਾ ਕਿ ਮੈਂ ਉਹਨਾਂ ਨੂੰ ਰਾਏ ਦੇ ਸਕਾਂ ਜਾਂ ਸਜੈਸ਼ਨ ਦੇ ਸਕਾਂ, ਕੀ ਪਤਾ ਉਹਨਾਂ ਦੀ ਕੀ ਮਜਬੂਰੀ ਹੈ, ਦੇ ਨੋ ਵੈਰੀ ਵੈਲ ਉਹਨਾਂ ਨੂੰ ਆਪਣੇ ਪਾਰਟਨਰ ਨੂੰ ਕਈ ਨਹੀਂ, ਹੈ ਨਾ? ਇਟਸ ਨਨ ਆਫ ਮਾਈ ਬਿਜ਼ਨਸ ਆਲਸੋ, ਮੇਰੇ ਕੋਈ ਤੱਲੁਕ ਹੀ ਨਹੀਂ ਬਣਦਾ ਕਿ ਉਹਨਾਂ ਨੂੰ ਮੈਂ ਕਹਾਂ। ਬਟ ਮੇਰਾ ਇਹ ਸੀਗਾ, ਮੈਂ ਸ਼ੁਰੂ ਤੋਂ ਮੇਰੀ ਜੋ ਥਿੰਕਿੰਗ ਇਹ ਸੀਗੀ ਕਿ ਮੇਰੇ ਨਾਲ ਜਿਹੜੀ ਵੀ ਕੁੜੀ ਹੋਊਗੀ ਰਿਲੇਸ਼ਨਸ਼ਿਪ 'ਚ ਜਾਂ ਜਿੰਨਾ ਵੀ ਮੈਂ ਵਿਆਹ ਕਰਾਊਂਗਾ ਜਾਂ ਕੁਛ ਵੀ ਹੋਊਗਾ, ਮੈਂ ਕਦੇ ਡਰੂੰਗਾ ਨਹੀਂ ਉਹਦੇ ਬਾਰੇ ਦੱਸਣ ਤੋਂ। ਮੈਂ ਹਮੇਸ਼ਾ ਪਬਲਿਕਲੀ ਹੀ ਰੱਖਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਇਹ ਲੱਗਦਾ ਜੇ ਤੁਸੀਂ ਕਿਸੇ ਦਾ ਜਿਹਨੂੰ ਪਿਆਰ ਕਰਦੇ ਹੋ ਉਸ ਪਿਆਰ ਨੂੰ ਵੀ ਲਗਾਉਣਾ ਪਵੇ ਤੁਹਾਨੂੰ, ਫਿਰ ਉਹ ਪਿਆਰ ਨਹੀਂ ਗਾ, ਤੁਹਾਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਕਦੀ ਵੀ, ਪ੍ਰਾਊਡ ਹੋਣਾ ਚਾਹੀਦਾ ਹਮੇਸ਼ਾ। ਐਂਡ ਮੇਰੇ ਲਈ ਮੇਰਾ ਤਾਂ ਪ੍ਰਾਈਡ ਇਹੀ ਆ, ਆਈ ਲਵ ਹਰ, ਸੋ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਸਾਰੀ ਦੁਨੀਆ ਨੂੰ ਠੋਕ ਕੇ ਕਹਿੰਦਾ ਮੈਂ। ਜਿਵੇਂ ਕਿ ਤੁਸੀਂ ਦੱਸਿਆ ਕਿ 10-15 ਦਿਨ 'ਚ ਤੁਸੀਂ ਆਪਣਾ ਰਿਲੇਸ਼ਨਸ਼ਿਪ ਪਬਲਿਕ ਕਰ ਲਏ ਸੀ, ਕੋਈ ਐਵੇਂ ਟਾਈਮ ਲਿਮਿਟ ਹੁੰਦਾ ਹੈ ਕਿ ਹਾਂ ਸਾਨੂੰ ਇੰਨਾ ਟਾਈਮ ਦੇਣਾ ਚਾਹੀਦਾ ਇੱਕ ਰਿਲੇਸ਼ਨਸ਼ਿਪ ਨੂੰ ਪ੍ਰੂਵ ਕਰਨ ਦੇ ਲਈ, ਇਹ ਸ਼ੋਰ ਹੋਣ ਦੇ
ਬਟ ਤੁਸੀਂ ਸਿੰਸੀਅਰਲੀ ਸੋਚਦੇ ਹੋ ਕਿ ਨਹੀਂ ਜੋ ਹੋਏਗਾ ਆਈ ਮੀਨ ਐਫਰਟਸ ਪਾਵਾਂਗੇ ਸੋ ਵੀ ਫੈਲ ਦੈਟ ਕਿ ਚਲੋ ਸਟਾਰਟ ਹੋਇਆ ਸੋ ਵੀ ਸ਼ੁੱਡ ਬੀ ਲਾਈਕ ਜੈਨੂਇਨਲੀ ਇਨ ਇਟ ਮੈਂ ਜਿੱਦਾਂ ਦਾ ਬੰਦਾ ਮੈਂ ਤਾਂ ਵਾਈਬਸ ਨੂੰ ਔਰ ਬਾਬਾ ਜੀ ਨੂੰ ਮੰਨਣ ਵਾਲਾ ਬੰਦਾ ਹੈ ਹੈ ਨਾ ਮੈਨੂੰ ਇਹ ਹੁੰਦਾ ਕਿ ਮੈਂ ਹਮੇਸ਼ਾ ਜਦੋਂ ਵੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਵੀ ਡਿਸੀਜਨ ਲੈਣਾ ਹੋਵੇ ਨਾ ਮੈਂ ਆਪਣੇ ਮਾਂ ਪਿਓ ਦਾ ਧਿਆਨ ਕਰਦਾ ਔਰ ਬਾਬਾ ਜੀ ਨੂੰ ਕਹਿੰਦਾ ਕਿ ਬਾਬਾ ਜੀ ਤੁਸੀਂ ਜੋ ਕਰਾਉਂਗੇ ਸਹੀ ਕਰਾਉਂਗੇ ਤੁਹਾਡੇ 'ਤੇ ਛੱਡਦਾ ਸਾਰਾ ਕੁਛ ਅਤੇ ਉਹ ਆਪ ਹੀ ਸਿੱਧੀ ਲਾਈ ਜਾਂਦੇ ਆ ਸਾਰਾ ਇੰਨਾ ਬੰਦੇ ਇੱਕ ਚਾਟ ਖਾਣਗੇ ਅਤੇ ਉੱਥੇ ਜੋ ਸਰਵ ਕਰਦੇ ਨਾ ਉਹ ਕਹਿੰਦੇ ਮਾਨਸੀ ਮੈਨੂੰ ਇਸ ਚਾਟ ਵਾਲੇ ਤੋਂ ਅੱਛੀ ਵਾਈਬਸ ਨਹੀਂ ਆ ਰਹੀ ਮੈਂ ਕਿਹਾ ਇਹਨੂੰ ਕੋਈ ਐਕਸਟਰਾ ਪੈਸੇ ਨਹੀਂ ਦੇਣੇ ਆਪਾਂ ਜਿੰਨੇ 40 ਰੁਪਏ ਦੀ ਚਾਟ ਆ 40 ਰੁਪਏ ਦੇਣੇ ਆ 25-30 ਰੁਪਏ ਟਿਪ ਨਹੀਂ ਦੇਣੇ ਇਹਨੂੰ ਮੈਂ ਕਿਹਾ ਇਹ ਚੰਗਾ ਬੰਦਾ ਨਹੀਂ ਲੱਗ ਰਿਹਾ ਮੈਨੂੰ ਜਦੋਂ ਵੀ ਕੋਈ ਵਿਆਹ ਹੁੰਦਾ ਇੱਕ ਫੈਮਲੀ ਜੋ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਤੁਹਾਡੀ ਫੈਮਲੀ 'ਚੋਂ ਕਦੇ ਕੋਈ ਪ੍ਰੋਬਲਮ ਹੋਈ ਹੈ ਕਿ ਮਤਲਬ ਕਿ ਕਦੇ ਵੀ ਕੁਛ ਐਵੇਂ ਕਿ ਐਕਸੈਪਟ ਕਰਨ 'ਚ ਪ੍ਰੋਬਲਮ ਹੋਈ ਜਿਵੇਂ ਹੁੰਦੀ ਮੇਰੇ ਫਾਦਰ ਸਾਹਿਬ ਮਤਲਬ ਫਾਦਰ ਇਨ ਲਾਅ ਸਾਹਿਬ ਨੇ ਮੈਨੂੰ ਪਹਿਲਾਂ ਕਿਹਾ ਕਿ ਮਾਨਸੀ ਤੁਸੀਂ ਕੀ ਸੋਚ ਰਹੇ ਹੋ ਇਸ ਰਿਲੇਸ਼ਨਸ਼ਿਪ ਬਾਰੇ ਹੀ ਇਜ਼ ਦ ਕਲੋਜੈਸਟ ਟੂ ਮੀ ਮਤਲਬ ਇਹਨਾਂ ਤੋਂ ਜ਼ਿਆਦਾ ਬਾਬਾ ਮੇਰੇ ਨਾਲ ਮਤਲਬ ਫਰੈਂਡ ਮਤਲਬ ਮੈਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰ ਸਕਦੀ ਕਿ ਇੱਦਾਂ ਗੱਲ ਹੋ ਰਹੀ ਹੈ ਜਦੋਂ ਸਾਡਾ ਰਿਲੇਸ਼ਨਸ਼ਿਪ ਵੀ ਸ਼ੁਰੂ ਹੋਇਆ ਸੀ ਉਹਨਾਂ ਨੇ ਮੇਰੇ ਤੋਂ ਸਭ ਤੋਂ ਪਹਿਲਾਂ ਪੁੱਛਿਆ ਸੀ ਕਿ ਤੁਸੀਂ ਵਿਆਹ ਦਾ ਸੋਚ ਰਹੇ ਹੋ ਕਿ ਜਸਟ ਫਰੈਂਡਸ਼ਿਪ ਹੈ ਸੋ ਮੈਂ ਉਹਨਾਂ ਨਾਲ ਗੱਲ ਕੀਤੀ ਸੈਕਿੰਡ ਟਾਈਮ ਉਹਨਾਂ ਨੇ ਇੰਗੇਜਮੈਂਟ ਵਾਸਤੇ ਵੀ ਉਹਨਾਂ ਨੇ ਹੀ ਸਲਾਹ ਦਿੱਤੀ ਕਿ ਤੁਸੀਂ ਹੁਣ ਇੰਗੇਜਮੈਂਟ ਜੇ ਕਰਨਾ ਤਾਂ ਫਿਰ ਛੇਤੀ ਛੇਤੀ ਕਰ ਲਓ ਇਹ ਤਾਂ ਡੈਡ ਨੇ ਕਿਹਾ ਸੀ ਸਗੋਂ ਔਰ ਇਹਨਾਂ ਦੇ ਵੀ ਫਾਦਰ ਸਾਹਿਬ ਨਾਲ ਜਦੋਂ ਇਹਨਾਂ ਨੇ ਗੱਲ ਕੀਤੀ ਆਪ ਦੇ ਵਰ ਹੈਪੀ ਮੇਰੇ ਪਾਪਾ ਨੇ ਕਦੀ ਮੈਨੂੰ ਹਮੇਸ਼ਾ ਤੋਂ ਉਹਨਾਂ ਨੇ ਕਿਹਾ ਸੀਗਾ ਕਿ ਬੇਟਾ ਤੁਹਾਨੂੰ ਪੜ੍ਹਾ ਲਿਖਾ ਦਿੱਤਾ ਤੁਹਾਨੂੰ ਇੰਨੇ ਯੋਗਾ ਕਰਤਾ ਕਿ ਤੁਸੀਂ ਆਪਣੇ ਡਿਸੀਜਨਸ ਆਪ ਲੈ ਸਕਦੇ ਹੋ ਔਰ ਮੈਨੂੰ ਇੰਨਾ ਵੀ ਪਤਾ ਹੈ ਕਿ ਤੁਸੀਂ ਕੋਈ ਗਲਤ ਡਿਸੀਜਨ ਨਹੀਂ ਲਓਗੇ ਸੋ ਜੋ ਤੁਹਾਡੀ ਚੋਇਸ ਆ ਜੋ ਤੁਸੀਂ ਚਾਹੁੰਦੇ ਹੋ ਕੋਈ ਗੱਲ ਨਹੀਂ ਬਸ ਇਹ ਧਿਆਨ ਰੱਖਣਾ ਕਿ ਆਪਣੀ ਫੈਮਿਲੀ ਦੀ ਇੱਜ਼ਤ ਹਮੇਸ਼ਾ ਉਹਨੂੰ ਬਰਕਰਾਰ ਰੱਖਣਾ ਸੋ ਉਹ ਤਾਂ ਇਸ 'ਚ ਪੂਰੀ ਡਿਗਨਿਟੀ ਆ ਇਹਨਾਂ ਦਾ ਮੈਂ ਜਾਣਦਾ ਅਤੇ ਅਸੀਂ ਤੁਹਾਡੀ ਇਸ਼ਕ ਕੁਮਾਰੀ ਦੀ ਗੱਲ ਕਰ ਲਈ ਅਤੇ ਹੁਣ ਤੁਹਾਡੀ ਮੂਵੀ ਵੀ ਆ ਰਹੀ ਹੈ ਇਸ਼ਕ ਕੁਮਾਰੀ ਉਹਦੇ ਬਾਰੇ ਜੇ ਕੁਝ ਦੱਸਣਾ ਚਾਹੋ ਤਾਂ ਥੋੜ੍ਹਾ ਬਹੁਤ ਕੀ ਹੋਏਗਾ ਲਵ ਸਟੋਰੀ ਹੋਏਗੀ ਜਾਂ ਕੀ ਹੈ ਕਿਉਂਕਿ ਨਾਮ ਨਾਲ ਪਤਾ ਲੱਗ ਰਿਹਾ ਇਸ਼ਕ ਕੁਮਾਰੀ ਇਹ ਲਵ ਟ੍ਰਾਇੰਗਲ ਆ ਹਾਂ ਅਤੇ ਮੈਨੂੰ ਐਕਚੁਲੀ ਡਾਇਰੈਕਟਰ ਸਾਹਿਬ ਨੇ ਮਨਾ ਕੀਤਾ ਜ਼ਿਆਦਾ ਨਹੀਂ ਰਿਵੀਲ ਕਰਨਾ ਹੌਲੀ ਅਗਲੇ ਨੈਕਸਟ ਵੀਕ ਵੀ ਸ਼ਾਇਦ ਇੱਕ ਕਾਨਫਰੰਸ ਕਰ ਰਹੇ ਹਾਂ ਉਸ 'ਚ ਸਾਰਾ ਰਿਵੀਲ ਕਰਾਂਗੇ ਬਟ ਇਸ 'ਚ ਮੇਰੇ ਨਾਲ ਹੈਪੀ ਰਾਏ ਕੋਟੀ ਜੀ ਨੇ ਅਮਨ ਧਾਲੀਵਾਲ ਵੀਰ ਨੇ ਬਿੰਨੂ ਸੋਰੀ ਬੀ ਐਨ ਸ਼ਰਮਾ ਜੀ ਨੇ ਬਿੰਦੂ ਦਾਰਾ ਸਿੰਘ ਜੀ ਨੇ ਹੋਰ ਸਾਡੇ ਪੰਜਾਬ ਦੇ ਕਾਫੀ ਅੱਛੇ ਅੱਛੇ ਸੈਲੀਬ੍ਰਿਟੀਜ਼ ਸਵਤੰਤਰ ਭਾਰਤ ਭਾਜੀ ਆ ਪ੍ਰੀਤੋ ਸਾਡੀ ਉਹ ਅੱਛਾ ਕਾਫੀ ਅੱਛੀ ਸਟਾਰਕਾਸਟ ਆ ਔਰ ਸਾਡੇ ਪ੍ਰੋਡਕਸ਼ਨ ਹਾਊਸ ਬਹੁਤ ਅੱਛਾ ਆ ਐਂਡ ਲੈਟਸ ਹੋਪ ਫੋਰ ਦ ਬੈਸਟ ਕਿ ਫਿਲਮ ਸਿਰੇ ਚੜ੍ਹੇ ਵਧੀਆ ਤਰੀਕੇ ਨਾਲ ਸੋਹਣੀ ਬਣ ਜਾਵੇ 25th ਤੋਂ ਅਸੀਂ ਸ਼ੂਟ ਸਟਾਰਟ ਕਰ ਰਹੇ ਅਤੇ ਹਾਲੇ ਐਕਟਰਸ ਦਾ ਕੁਝ ਡਿਸਾਈਡ ਨਹੀਂ ਹੋਇਆ ਐਕਟਰਸ ਦਾ ਹਾਂਜੀ ਹਜੇ ਮੈਨੂੰ ਵੀ ਨਹੀਂ ਕੁਛ ਪਤਾ ਮੈਂ ਐਵੇਂ ਤੁਹਾਨੂੰ ਕਹਾਂ ਹਾਂਜੀ ਅਤੇ ਜੇ ਐਕਟਰਸ ਦੀ ਗੱਲ ਕਰੀਏ ਤਾਂ ਦਰਸ਼ਕ ਆਹੀ ਜਾਣਨਾ ਚਾਹੁੰਦੇ ਕਿ ਤੁਸੀਂ ਦੋਵੇਂ ਕਦੋਂ ਇੱਕ ਮੂਵੀ 'ਚ ਆਓਗੇ ਅਸੀਂ ਸਾਡੀ ਸ਼ੁਰੂ ਹੋ ਰਹੀ ਹੈ ਜੀ 15 ਮਈ ਤੋਂ ਵੀ ਸਾਈਨਡ ਇਟ ਹਾਂ ਅਸੀਂ ਨਵੀਂ ਮੂਵੀ ਸਾਈਨ ਕੀਤੀ ਇਕੱਠਿਆਂ ਨੇ ਉਹ ਮਨਭਾਵਨ ਸਿੰਘ ਭਾਅ ਜੀ ਨੇ ਉਹ ਡਾਇਰੈਕਟ ਕਰ ਰਹੇ ਨੇ ਸੋ ਇਟਸ ਗੋਇੰਗ ਟੂ ਸਟਾਰਟ ਇਨ ਮੇ ਐਂਡ ਲੈਟਸ ਹੋਪ ਫੋਰ ਦ ਬੈਸਟ ਉਹ ਦੋ ਫਿਲਮਾਂ ਇਕੱਠੀਆਂ ਹੀ ਆ ਉਹ ਦੋ ਪਾਰਟਸ ਬਣਨੇ ਆ ਬਟ ਸ਼ੂਟ ਇਕੱਠਾ ਹੀ ਕਰਨਾ ਐਂਡ ਵੀ ਆਰ ਲੁਕਿੰਗ ਫੋਰਵਰਡ ਟੂ ਇਟ ਪਹਿਲਾਂ ਮੈਨੂੰ ਥੋੜ੍ਹਾ ਸੀਗਾ ਕਿ ਝਿਜਕ ਜੀ ਸੀਗੀ ਕਿ ਮਾਨਸੀ ਨਾਲ ਸ਼ੂਟ ਕਰਨਾ ਯਾਰ ਉਹ ਇੱਕ ਅਲੱਗ ਗੱਲ ਹੁੰਦੀ ਆ ਇੱਕ ਘਰ ਵਾਲੀ ਨਾਲ ਬਟ ਇਹਨੇ ਹੌਲੀ ਹੌਲੀ ਮੈਨੂੰ ਕਨਵਿੰਸ ਕਰ ਹੀ ਲਿਆ ਕਿ ਮੈਂ ਪ੍ਰੀ ਵੈਡਿੰਗ 'ਚ ਵੀ ਇਹਨਾਂ ਨੂੰ ਇਹ ਕਹਿ ਰਹੀ ਸੀ ਕਿ ਤੁਸੀਂ ਹੁਣੇ ਤੋਂ ਰਿਹਰਸਲ ਕਰ ਲਓ ਤੁਸੀਂ ਸ਼ੂਟ ਕਿੱਦਾਂ ਕਰਨਾ ਪਹਿਲਾਂ ਕੰਗਰੈਚੁਲੇਸ਼ਨ ਫੋਰ ਯੂਰ ਮੂਵੀ ਐਂਡ ਕੰਗਰੈਚੁਲੇਸ਼ਨ ਫੋਰ ਯੂਰ ਵੈਡਿੰਗ ਅਸੀਂ ਇਹਨਾਂ ਦੇ ਮੂੰਹੋਂ ਤਾਂ ਕਾਫੀ ਸਾਰੇ ਗਾਣੇ ਸੁਣੇ ਜੇ ਤੁਸੀਂ ਕੋਈ ਇਹਨਾਂ ਦੇ ਲਈ ਗਾਣਾ ਗਾਣਾ ਚਾਹੋ ਇਹਨਾਂ ਤੋਂ ਹੀ ਸੁਣੋ ਨਹੀਂ ਹੋਣਾ ਨਾਲੇ ਕੰਧਾਂ ਟੱਪ ਕੇ ਤੁਹਾਡੇ ਸਾਹਮਣੇ ਤਾਂ ਬਿਲਕੁਲ ਹਿੰਮਤ ਨਹੀਂ ਪੈਣੀ ਐਕਟਿੰਗ ਕਰ ਸਕਦੀ ਪਰ ਸਿੰਗਿੰਗ ਨਹੀਂ ਮੇਰੇ ਡੈਡ ਦਾ ਗਾਣਾ ਓਰੀਜਨਲ ਗਾਣਾ ਜਿਹੜਾ ਇਹ ਮੇਰੇ ਡੈਡ ਦਾ ਆ ਉਹਨਾਂ ਦਾ ਇੱਦਾਂ ਸੀ ਬੂਹੇ ਬਾਰੀਆਂ 85 ਬੂਹੇ ਟੱਪ ਕੇ ਆਵਾਂਗਾ ਹਵਾ ਬਣ ਕੇ ਬੂਹੇ ਬਾਰੀਆਂ ਬੂਹੇ ਬਾਰੀਆਂ ਚਲੋ ਅਸੀਂ ਆਹੀ ਉਮੀਦ ਕਰਦੇ ਕਿ ਆਹ ਜਿਹੜੀ ਇਸ਼ਕ ਕੁਮਾਰੀ ਹੈ ਹਾਂ ਇਹ ਚੜ੍ਹੀ ਰਹੇ ਅਤੇ ਬਾਬਾ ਜੀ ਮਿਹਰ ਬਣਾਏ ਰੱਖੇ ਤੁਹਾਡੇ ਦੋਨਾਂ ਤੱਕ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰੀਏ ਅਤੇ ਇਹਨਾਂ ਨੇ ਸਾਨੂੰ ਆਪਣੀ ਕਿਊਟ ਜੀ ਲਵ ਸਟੋਰੀ ਦੇ ਬਾਰੇ ਦੱਸਿਆ ਅਸੀਂ ਤੁਹਾਨੂੰ ਮਿਲਾਂਗੇ ਅਗਲੀ ਵਾਰੀ ਸਤਿ ਸ਼੍ਰੀ ਅਕਾਲ